ਬੁੱਧੀ ਨੂੰ ਕਿਹਾ ਗਿਆ ਹੈ। ਸੰਸਾਰੀ ਨਾਰ ਜਿਹੜੀ ਆਪਾਂ ਵਾਈਫ ਪਤਨੀ ਨੂੰ ਵੀ ਮੰਨਦੇ ਆ, ਪਰ ਗੁਰਮੁਖੀ ਬੋਲੀ ਦੇ ਵਿੱਚ ਜਿਹੜੀ ਸੁਹਾਗਣ ਹੈ, ਜਿਹੜੀ ਹੁਕਮ ਅਨੁਸਾਰ ਹੀ ਬੁੱਧੀ ਚੱਲਦੀ ਹੈ, ਉਹਨੂੰ ਸੁਹਾਗਣ ਕਿਹਾ ਗਿਆ ਹੈ। ਇਸ ਕਰਕੇ ਜਿਹੜਾ ਸ਼ਬਦ ਗੁਰਮੁਖ ਹੈਗਾ, ਅਸਲ ਵਿੱਚ ਉਹ ਸ਼ਬਦ ਗੁਰਮੁਖੀ ਹੈਗਾ। ਜਿਹੜੀ ਸਿਹਾਰੀ ਆ ਉਹ ਹਿੰਦੀ ਭਾਸ਼ਾ ਅਨੁਸਾਰ ਬਿਹਾਰੀ ਬੋਲੀ ਜਾਂਦੀ। ਇਸ ਤਰ੍ਹਾਂ ਗੁਰਮੁਖੀ ਬੁੱਧੀ ਜਿਹੜਾ ਉਹ ਇਸਤਰੀ ਲਿੰਗ ਸ਼ਬਦ ਹੈਗਾ, ਪਰ ਆਪਾਂ ਉਹਨੂੰ ਗੁਰਮੁਖ ਬਹੁਤ ਹੀ ਵਾਰ ਗੁਰਮੁਖੀ ਕਹੀ ਜਾਂਦੇ ਹੈਗੇ। ਅਤੇ ਉਹ ਜਿਵੇਂ ਜਿਵੇਂ ਗੁਰੂ ਦਾ ਹੁਕਮ ਹੈ, ਇਹਨਾਂ ਚੀਜ਼ਾਂ ਦੀ ਸਮਝ ਪੈਂਦੀ ਹੈ। ਜਿਉ ਬੁਲਾਵੇ ਤੇ ਉਹ ਨਾਨਕ ਦਾਸ ਬੋਲੇ। ਮਾਇਆ ਵਿੱਚ ਸਹਿਜ ਨਾ ਉਪਜੇ, ਮਾਇਆ ਦੂਜੇ ਭਾਏ। ਮਨਮੁਖ ਕਰਮ ਕਮਾਵਣੇ, ਹਉਮੈ ਜਲੇ ਜਲਾਏ। ਜੰਮਣ ਮਰਨ ਨਾ ਚੂਕਈ, ਫਿਰ ਆਵੈ ਜਾਏ। ਹੁਣ ਜਿਹੜੀ ਮਾਇਆ ਹੈਗੀ ਆ, ਮਾਇਆ ਦੇ ਵਿੱਚ ਜਿਹੜਾ ਵਿਅਕਤੀ ਹੈਗਾ ਉਹਨੂੰ ਸਹਿਜ ਅਵਸਥਾ ਨਹੀਂ ਹੁੰਦੀ। ਉਹਦਾ ਮਨ ਜਿਹੜਾ ਉਹ ਡੋਲਦਾ ਰਹਿੰਦਾ ਹੈ, ਉਹਦੇ ਅੰਦਰ ਸਹਿਜ ਪੈਦਾ ਨਹੀਂ ਹੁੰਦੀ, ਭਾਵ ਉਹਦੀ ਜਾਗਰਤ ਅਵਸਥਾ ਨਹੀਂ ਹੁੰਦੀ। ਉਹ ਜਾਗਦਾ ਨਹੀਂ ਹੈਗਾ, ਕਿਉਂਕਿ ਉਹਦਾ ਜਿਹੜਾ ਧਿਆਨ ਮਾਇਆ ਵਿੱਚ ਹੁੰਦਾ ਹੈਗਾ। ਅਤੇ ਮਾਇਆ ਜਿਹੜੀ ਫਿਰ ਉਹ ਨਿਕਲ ਜਾਂਦੀ ਹੈ। ਜਿਹੜਾ ਸਾਰਾ ਸਮਾਂ ਮਾਇਆ ਦੀਆਂ ਇੱਛਾਵਾਂ ਪਿੱਛੇ ਹੀ ਲੱਗਿਆ ਰਹਿੰਦਾ, ਉਹ ਮਾਇਆ ਦੇ ਕਰਕੇ ਉਹ ਵੇਸਟ ਹੋ ਜਾਂਦਾ ਟਾਈਮ। ਇਸ ਤਰ੍ਹਾਂ ਜਿਹੜੇ ਮਨਮੁਖ ਹੁੰਦੇ ਆ, ਇੱਦਾਂ ਦੇ ਕਰਮ ਕਮਾਉਂਦੇ ਹਨ, ਇੱਦਾਂ ਦੀ ਉਹਨਾਂ ਦੀ ਸੋਚ ਹੁੰਦੀ ਹੈ। ਇਸ ਕਰਕੇ ਹਉਮੈ ਜਲੇ ਜਲਾਏ। ਇਸ ਕਰਕੇ ਹਉਮੈ ਦੀ ਅੱਗ ਵਿੱਚ ਜਲਦੇ ਵੀ ਆ ਅਤੇ ਦੂਸਰਿਆਂ ਨੂੰ ਵੀ ਜਲਾਉਂਦੇ ਹੁੰਦੇ ਹਨ। ਜਿਹੜਾ ਨੇੜੇ ਨੇੜੇ ਉਹਦੇ ਸੰਪਰਕ ਵਿੱਚ ਆ ਜਾਏ ਉਹਨੂੰ ਵੀ ਜਲਾ ਦਿੰਦੇ ਹਨ। ਜੰਮਣ ਮਰਨ ਨਾ ਚੁੱਕੇ, ਉਹਨਾਂ ਦਾ ਜਿਹੜਾ ਜੰਮਣਾ ਮਰਨਾ ਉਹ ਮੁੱਕਦਾ ਨਹੀਂ ਹੈਗਾ। ਇਸ ਕਰਕੇ ਸਤਿਗੁਰ ਜੀ ਤਾਂ ਉਪਦੇਸ਼ ਕਰਦੇ ਹਨ ਕਿ ਇਹ ਹਉਮੈ ਦੇ ਕਰਕੇ ਮੁੜ ਮੁੜ ਜੰਮਦਾ ਮਰਦਾ ਹੈਗਾ, ਪਰ ਸਾਡੇ ਵਿਦਵਾਨ ਪਤਾ ਨਹੀਂ ਕਿੱਥੋਂ ਇਹ ਗੱਲ ਕਰੀ ਜਾਂਦੇ ਹਨ ਕਿ ਉਹ ਗੁਰਬਾਣੀ ਵਿੱਚ ਜੰਮਣ ਮਰਨ ਦੀ ਪੁਨਰ ਜਨਮ ਨਹੀਂ ਹੈਗਾ। ਹੁਣ ਜਿਹੜਾ ਪੁਨਰਪ ਜਨਮ ਦਾ ਮਤਲਬ ਹੈਗਾ ਪੁਨਰਪੀ। ਜਿੰਨਾ ਚਿਰ ਜੰਮਣਾ ਮਰਨਾ ਵੀ ਦੋ ਤਰ੍ਹਾਂ ਦਾ ਹੈਗਾ। ਇੱਕ ਤਾਂ ਜੰਮਣਾ ਮਰਨਾ ਹੈਗਾ ਜਿਹੜਾ ਸੰਸਾਰੀ ਲੋਕ ਜੰਮਣ ਮਰਨ ਨੂੰ ਮੰਨਦੇ ਹੈਗੇ, ਇੱਕ ਗੁਰਮੁਖਾਂ ਦਾ ਜੰਮਣਾ ਮਰਨਾ ਹੁੰਦਾ। ਗੁਰਮੁਖਾਂ ਦਾ ਜੰਮਣਾ ਮਰਨਾ ਆਪਣੀ ਮਨ ਦੀਆਂ ਆਸ਼ਾ ਨੂੰ ਜਦੋਂ ਤਿਆਗ ਦਿੰਦੇ ਹਨ, ਉਹਨੂੰ ਉਹ ਮਰਨਾ ਮੰਨਦੇ ਹਨ ਕਿ ਇਹਦਾ ਮਰਨ ਹੋ ਗਿਆ। ਅਤੇ ਜਦੋਂ ਇਹਨੂੰ ਸੱਚ ਦੀ ਸੋਝੀ ਪੈਂਦੀ ਹੈਗੀ, ਹੁਣ ਉਹ ਜਿਹੜੇ ਅਸਲ ਵਿੱਚ ਜੇ ਜੰਮਣਾ ਮਰਨਾ ਵੀ ਕਹਿ ਲਈਏ ਤਾਂ ਉਹ ਵੀ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ ਹੈ। ਇਹਨੂੰ ਗਿਆਨ ਦੇਣ ਦੇ ਲਈ ਹੁਕਮ ਵੱਲੋਂ ਇਹਨੂੰ ਵੱਖਰੀਆਂ ਵੱਖਰੀਆਂ ਸਰੀਰਾਂ ਵਿੱਚ ਜਾਣਾ ਪੈਂਦਾ ਹੈ, ਤਾਂ ਕਿ ਇਹਦਾ ਬੁੱਧੀ ਦਾ ਵਿਕਾਸ ਹੋ ਸਕੇ। ਕਿਉਂਕਿ ਸਤਿਗੁਰ ਅੰਦਰੋਂ ਨਿਰਵੈਰ ਹੈ। ਹੁਣ ਉਹ ਅੰਦਰੋਂ ਨਿਰਵੈਰ, ਉਹ ਕਿਸੇ ਦਾ ਬੁਰਾ ਭਲਾ ਨਹੀਂ ਕਰਦਾ। ਸਿਰਫ ਇਹਨੂੰ ਹੁਣ ਜਿਵੇਂ ਕਿ ਸਮਝ ਲਓ ਕਿ ਇੱਕ ਬੱਚਾ ਹੈਗਾ ਅਤੇ ਉਹ ਘਰ ਦੇ ਉਹਦੇ ਕੋਈ ਦੁਸ਼ਮਣ ਥੋੜ੍ਹਾ ਹੁੰਦੇ ਆ। ਘਰ ਦੇ ਤਾਂ ਉਹਦੀ ਡਿਵੈਲਪਮੈਂਟ ਹੀ ਚਾਹੁੰਦੇ। ਇਸ ਕਰਕੇ ਉਹਦੀ ਡਿਵੈਲਪਮੈਂਟ ਦੇ ਲਈ ਉਹਨੂੰ ਚੰਗਾ ਮਾੜਾ ਮਾਰ ਕੁਟਾਈ ਜਾਂ ਕੁਛ ਵੀ ਜੋ ਵੀ ਸੰਸਾਰ ਵਿੱਚ ਕਰਦੇ ਲੋਕ ਉਹ ਕਰਦੇ ਹਨ, ਪਰ ਉਹ ਕੋਈ ਉਹਦੇ ਲਈ ਉਹਦੇ ਨੁਕਸਾਨ ਦੇ ਲਈ ਨਹੀਂ ਹੁੰਦਾ। ਪਰ ਜਦੋਂ ਉਹਨੂੰ ਐਂਡ ਵਿੱਚ ਜਦੋਂ ਵੱਡਾ ਹੋਇਆ ਫਿਰ ਇਹਨੂੰ ਸਮਝ ਆਉਂਦੀ ਹੈ ਕਿ ਜੋ ਕੁਛ ਉਹਨਾਂ ਨੇ ਕੀਤਾ ਉਹ ਮੇਰੇ ਭਲੇ ਲਈ ਕੀਤਾ ਹੈ। ਇਸ ਕਰਕੇ ਜਿਹੜਾ ਹੁਕਮ ਨੂੰ ਬੁੱਝਣਾ ਵੀ ਇਹ ਹੈ, ਜਿਵੇਂ ਜਿਵੇਂ ਆਪਾਂ ਨੂੰ ਸਮਝ ਪੈਂਦੀ ਹੈ, ਆਪਾਂ ਨੂੰ ਪਤਾ ਲੱਗਦਾ ਕਿ ਜੋ ਜੋ ਮੇਰੀ ਜ਼ਿੰਦਗੀ 'ਚ ਹੋਇਆ, ਜੋ ਜੋ ਮੇਰੇ ਇਸ ਜੀਵਨ ਵਿੱਚ ਹੋਇਆ ਉਹ ਮੇਰੇ ਭਲੇ ਲਈ ਸੀਗਾ। ਪਰ ਮੈਂ ਜਦੋਂ ਅਗਿਆਨੀ ਸੀ, ਜਿਵੇਂ ਛੋਟਾ ਸੀ, ਤਾਂ ਉਦੋਂ ਮੈਨੂੰ ਟੀਚਰਾਂ 'ਤੇ ਗੁੱਸਾ ਆਉਂਦਾ ਸੀ ਕਿ ਇਹ ਮੈਨੂੰ ਕਾਹਤੇ ਕੁੱਟਦੇ ਹੈਗੇ। ਇਸੇ ਤਰ੍ਹਾਂ ਜਿੰਨਾ ਚਿਰ ਆਪਾਂ ਨੂੰ ਸੱਚ ਦਾ ਗਿਆਨ ਨਹੀਂ ਹੁੰਦਾ, ਆਪਾਂ ਨੂੰ ਲੱਗਦਾ ਵੀ ਜੋ ਕੋਈ ਸੱਚ ਬੋਲ ਰਿਹਾ ਹੈਗਾ। ਫਿਰ ਅਸੀਂ ਮਸੀਹ ਗੁਰਦੁਆਰੇ ਆਏ ਸੀ, ਇਹ ਮੂਹਰੇ ਹੋ ਕੇ ਉੱਦਾਂ ਦੀਆਂ ਗੱਲਾਂ ਸੁਣਾਈ ਜਾਂਦਾ ਹੈਗਾ ਵੀ ਭੈਣ ਭਰਾ ਹੀ ਨਹੀਂ ਹੁੰਦੇ ਆ, ਚਾਚੇ ਤਾਏ ਨਹੀਂ ਹੁੰਦੇ, ਸਾਡਾ ਤਾਂ ਹੈ ਹੀ ਸਾਰਾ ਕੁਝ ਚਾਚਾ ਤਾਇਆ ਹੀ ਹੈਗਾ। ਇਸ ਕਰਕੇ ਅਗਿਆਨਤਾ ਦੇ ਕਰਕੇ ਕਾਕੋ ਮਾਈ ਕਾਕੋ ਬਾਪ, ਨਾਮ ਧਰੀਕ ਝੂਠੇ ਸਭ ਸਾਖ। ਹੁਣ ਗੁਰਬਾਣੀ ਤਾਂ ਕਹਿੰਦੀ ਕੌਣ ਕਿਹਦਾ ਮਾਂ ਹੈ, ਕੌਣ ਕਿਹਦਾ ਬਾਪ ਹੈਗਾ। ਇਹ ਨਾਮ ਧਰੇ ਗਏ ਹੈਗੇ ਆ, ਇਹ ਝੂਠੇ ਸਾਖ ਹੈਗੇ ਆ। ਕਿਉਂਕਿ ਜੋ ਦਿਸਦਾ ਹੈਗਾ ਮਾਇਆ ਹੈਗੀ ਆ, ਮਾਇਆ ਦੇ ਵਿੱਚ ਇਹ ਸਿਸਟਮ ਨੂੰ ਚਲਾਉਣ ਦੇ ਲਈ ਸਭ ਕੁਛ ਹੈ। ਪਰ ਜਿਹੜਾ ਸੱਚ ਮੰਨਦਾ ਹੈਗਾ ਅਤੇ ਉਹਨੂੰ ਇਹ ਭਰਮ ਦੇ ਵਿੱਚ ਜਿਹੜਾ ਫਿਰ ਇਹ ਚੰਗਾ ਨਹੀਂ ਲੱਗੇਗਾ ਜੇ ਕੋਈ ਕਥਾਵਾਚਕ ਜਾਂ ਕੋਈ ਵੀ ਉਹਨੂੰ ਇਸ ਚੀਜ਼ ਦਾ ਗਿਆਨ ਦਿੰਦਾ ਹੈ। ਕਿਉਂਕਿ ਤ੍ਰੇਹੋ ਗੁਣਾਂ ਵਿੱਚ ਸਹਿਜ ਨਾ ਪਾਈਏ, ਤ੍ਰੈ ਗੁਣ ਭਰਮ ਭੁਲਾਏ। ਪੜ੍ਹੀਏ ਗੁਣੀਏ ਕਿਆ ਕਥੀਏ, ਜਾਂ ਮੁੱਢੋਂ ਕੁੱਥਾ ਜਾਏ। ਚੌਥੇ ਪਦ ਮੈਂ ਸਹਿਜ ਹੈ, ਗੁਰਮੁਖੀ ਪੱਲੇ ਪਾਏ। ਤ੍ਰੈ ਗੁਣਾਂ ਵਿੱਚ ਸਹਿਜ ਹੈ, ਤ੍ਰੈ ਗੁਣਾਂ ਵਿੱਚ ਸਹਿਜ ਨਾ ਪਾਈਏ। ਤ੍ਰੈ ਗੁਣ ਭਰਮ ਭੁਲਾਏ, ਪੜ੍ਹੀਏ ਗੁਣੀਏ ਕਿਆ ਕਥੀਏ, ਜਾਂ ਮੁੱਢੋਂ ਕੁੱਥਾ ਜਾਏ। ਚੌਥੇ ਪਦ ਮੈਂ ਸਹਿਜ ਹੈ, ਗੁਰਮੁਖੀ ਪੱਲੇ ਪਾਏ। ਹੁਣ ਜਿਹੜਾ ਤਿੰਨ ਗੁਣ ਹੈਗੇ ਆ, ਤਿੰਨ ਗੁਣਾਂ ਦੇ ਵਿੱਚ ਕਹਿੰਦੇ ਸਹਿਜ ਨਹੀਂ ਆਉਂਦੀ ਜਾਂ ਸਹਿਜ ਦੀ ਸਮਝ ਨਹੀਂ ਲੱਗਦੀ, ਜਾਗਰਤ ਅਵਸਥਾ ਨਹੀਂ ਹੁੰਦੀ, ਇਹ ਮਨ ਜਾਗਦਾ ਨਹੀਂ ਹੈਗਾ।
ਸਹਿਜ ਦੀ ਸੋਝੀ ਨਹੀਂ ਆਉਂਦੀ, ਕਿਉਂਕਿ ਤਿੰਨ ਗੁਣ ਜਿਹੜੇ ਹੈਗੇ ਇਹ ਹੀ ਭਰਮ ਭੁਲਾਉਣ ਵਾਲੇ ਹਨ। ਰਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਸਭ ਤੇਰੀ ਮਾਇਆ। ਚੌਥੇ ਪਦ ਕੋ ਜੋ ਮਨ ਪਤ, ਚੌਥੇ ਪਦ ਕੋ ਜੇ ਮਨ ਪਤਿਆਏ, ਤਿਨੀ ਪਰਮ ਪਦ ਪਾਇਆ। ਹੁਣ ਜੇ ਚੌਥੇ ਪਦ ਵਿੱਚ ਜਾਣ ਲਈ, ਚੌਥੀ ਅਵਸਥਾ ਵਿੱਚ ਜਾਣ ਲਈ ਮਨ ਮੰਨ ਜਾਵੇ ਤੇ ਫਿਰ ਇਹ ਪਰਮ ਪਦ ਦੀ ਪ੍ਰਾਪਤੀ ਹੋ ਸਕਦੀ ਹੈ। ਪਰ ਜਿੰਨਾ ਚਿਰ ਇਹ ਮਨ ਮੰਨਦਾ ਨਹੀਂ ਹੈ, ਤਿੰਨਾਂ ਗੁਣਾਂ ਵਿੱਚ ਆਪਾਂ ਰਹਿੰਦੇ ਹਾਂ, ਤਿੰਨਾਂ ਗੁਣਾਂ ਦੇ ਕਰਕੇ ਸੁੱਤਿਆ ਹੋਇਆ ਹੈ, ਇਹਨੂੰ ਹੀ ਰਾਮ ਗਰਭ ਕਿਹਾ ਹੈ। ਰਾਮ ਗਰਭ ਜਿਹੜਾ ਹੈਗਾ ਤਿੰਨਾਂ ਗੁਣਾਂ ਵਿੱਚ, ਤਿੰਨ ਹਰੇਕ ਵਿਅਕਤੀ ਦੇ ਅੰਦਰ ਇਹ ਤਿੰਨ ਗੁਣ ਹੁੰਦੇ ਆ, ਤਮ ਗੁਣ, ਰਜ ਗੁਣ, ਸਤ ਗੁਣ। ਤਮੋ ਗੁਣ ਜਿਹੜੀ ਬਿਰਤੀ ਹੈਗੀ ਆ, ਉਹ ਕਹਿੰਦਾ ਸਾਰਾ ਸੰਸਾਰ ਦੀਆਂ ਚੀਜ਼ਾਂ ਮੇਰੇ ਕੋਲ ਹੀ ਆ ਜਾਣ। ਰਜੋ ਗੁਣ ਵਾਲਾ ਜਿਹੜਾ, ਉਹਨੂੰ ਜਿੱਦਾਂ ਦਾ ਗਿਆਨ ਮਿਲੇ ਉੱਦਾਂ ਦਾ ਹੀ ਹੁੰਦਾ, ਨਿਊਟਰਲ 'ਚ ਹੁੰਦਾ ਹੈਗਾ। ਸਤੋਗੁਣੀ ਅਵਸਥਾ ਜਿਹੜੀ ਹੈ ਸੰਤਾਂ ਦੀ, ਆਪਣੇ ਆਪ ਨੂੰ ਜਿਹੜਾ ਵਿਅਕਤੀ ਮੰਨਦਾ ਕਿ ਮੈਂ ਕੁਛ ਕਰਦਾ ਹੈਗਾ, ਪਾਠ ਪੂਜਾ ਕਰਦਾ ਹੈ, ਪਰ ਉਹਨੂੰ ਭਰਮ ਹੁੰਦਾ ਕਿ ਮੈਂ ਕੁਛ ਕਰਦਾ, ਇਸੇ ਭਰਮ ਦੇ ਵਿੱਚ ਉਹ ਸਾਰਾ ਜੀਵਨ ਬਤੀਤ ਕਰ ਦਿੰਦਾ ਹੈ। ਤੇ ਪਰ ਇਹ ਭਰਮ ਦੇ ਵਿੱਚ ਹੀ ਸਾਰਾ ਕੁਛ ਹੈਗਾ। ਜਿਹੜਾ ਫੋਟੋ ਅੰਡਾ ਭਰਮ ਕਾ ਨਾ, ਇਹ ਜਿਹੜਾ ਭਰਮ ਦਾ ਅੰਡਾ ਹੈ, ਇਹਦੇ ਵਿੱਚ ਤਿੰਨ ਲੋਕ ਸਮਾਏ ਹੋਣ। ਤਿੰਨ ਜੋ ਤ੍ਰਿਪੁਰਨ ਤਨ ਮਾਹੇ ਸਮਾਵਾ, ਤੱਤੇ ਤਤ ਮਿਲਿਆ ਸੱਚ ਪਾਇਆ। ਪਹਿਲੇ ਤਨ ਤ੍ਰਿਪੁਰਨ ਰਹਿਓ ਸਮਾਈ। ਹੁਣ ਪਹਿਲਾਂ ਜਿਹੜਾ ਇਹ ਆਪਣਾ ਜਿਹੜਾ ਸੁਰਤਵਾ ਧਿਆਨ ਹੈ, ਤਿੰਨਾਂ ਭਵਨਾਂ ਵਿੱਚ ਸਮਾਇਆ ਰਹਿੰਦਾ ਹੈਗਾ। ਤਿੰਨ ਤਰ੍ਹਾਂ ਦੇ ਇਹਦੇ ਅੰਦਰ ਵਿਚਾਰ ਰਹਿੰਦੇ ਹਨ। ਪਰ ਜਦੋਂ ਇਹ ਤਿੰਨਾਂ ਗੁਣਾਂ ਤੋਂ ਤ੍ਰੈ ਗੁਣ ਮੇਟੇ ਖਾਈਏ ਸਾਰ, ਤਿੰਨਾਂ ਗੁਣਾਂ ਨੂੰ ਮਿਟਾ ਦਿੰਦਾ, ਇਹਨੂੰ ਪਤਾ ਲੱਗ ਜਾਂਦਾ ਕਿ ਜਿਹੜੇ ਤਿੰਨ ਤਾਂ ਅਵਗੁਣ ਹਨ। ਤੇ ਫਿਰ ਇਹਨਾਂ ਨੂੰ ਜਦੋਂ ਮਿਟਾ ਲੈਂਦਾ ਹੈਗਾ ਤੇ ਫਿਰ ਇਹਨੂੰ ਤ੍ਰੈ ਗੁਣ ਮੇਟੇ ਖਾਈਏ ਸਾਰ, ਤਾਂ ਆਪਾਂ ਨੂੰ ਜਿਹੜਾ ਸਾਰ ਗਿਆਨ ਦੀ ਸਮਝ ਗੁਰਬਾਣੀ ਵਿੱਚ ਆਉਂਦੀ ਹੈ ਵੀ ਇਹਦੇ ਵਿੱਚ ਤੱਤ ਗਿਆਨ ਪਾਇਆ ਗਿਆ ਹੈ। ਪਰ ਜਿੰਨਾ ਚਿਰ ਆਪਾਂ ਤ੍ਰਿਕੁਟੀ ਛੂਟੇ, ਹੁਣ ਤ੍ਰਿਕੁਟੀ ਨੂੰ ਛੱਡਦੇ ਨਹੀਂ, ਆਪਣੀ ਬੁੱਧੀ ਜੋ ਕੁਝ ਸੰਸਾਰ 'ਚ ਸੁਣਿਆ ਸੁਣਾਇਆ ਹੈਗਾ, ਜੋ ਕੁਛ ਆਪਾਂ ਨੂੰ ਜਦੋਂ ਤੋਂ ਜੰਮੇ ਆ, ਪੈਦਾ ਹੋਏ ਆ, ਤੇ ਜੇ ਆਪਾਂ ਨੂੰ ਜਿੱਦਾਂ ਦੀ ਘਰਦਿਆਂ ਨੇ ਸਿਖਲਾਈ ਦਿੱਤੀ, ਜੋ ਆਪਾਂ ਗਿਆਨ ਸੁਣਿਆ ਹੈ, ਉਹਦੇ ਵਿੱਚੋਂ ਹੀ ਗੁਰਬਾਣੀ ਦੇ ਅਰਥ ਕਰਦੇ ਆ, ਤਾਂ ਉਹਦੇ ਵਿੱਚ ਤੱਤ ਗਿਆਨ ਨਹੀਂ ਹੈ। ਸੰਤੋ ਮਾਖਣ ਖਾਇਆ, ਛਾਛ ਪੀਏ ਸੰਸਾਰ। ਜਿਹੜੇ ਸੰਤ ਹੈਗੇ ਉਹ ਮੱਖਣ ਖਾਂਦੇ ਆ, ਤੇ ਜਿਹੜਾ ਬਾਕੀ ਸਾਰਾ ਸੰਸਾਰ ਦਾ ਲੱਸੀ ਪੀਂਦਾ ਹੈਗਾ। ਲੱਸੀ ਅਰਥ ਹੈਗੇ ਉਹ ਉਹਨਾਂ ਨੂੰ ਹੀ ਸੱਚ ਮੰਨਿਆ ਹੋਇਆ ਹੈ। ਕਿਉਂਕਿ ਪੜ੍ਹੀਏ ਗੁਣੀਏ ਕਿਆ ਕਥੀਏ, ਜਾਂ ਮੁੱਢੋਂ ਕੁੱਥਾ ਜਾਏ। ਹੁਣ ਉਹ ਪੜ੍ਹਦੇ ਵੀ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਵੀ ਕਰਦੇ ਆ, ਕਥਦੇ ਵੀ ਹੈ, ਪਰ ਜਦੋਂ ਉਹਨਾਂ ਨੂੰ ਦੀ ਬੋਲੀ ਦੀ ਸਮਝ ਨਹੀਂ ਹੈ ਤਾਂ ਮੁੱਢੋਂ ਹੀ ਕੁੱਥੇ ਹੈਗੇ। ਜੇ ਉਹਨਾਂ ਦਾ ਜਿਹੜਾ ਤਰੀਕਾ ਹੀ ਗਲਤ ਹੈਗਾ, ਪਹਿਲਾਂ ਤਾਂ ਇਹ ਨਹੀਂ ਪਤਾ ਹੈਗਾ ਕਿ ਇਹ ਜਿਹੜਾ ਜੀਵ ਹੈਗਾ, ਇਹ ਸੰਸਾਰ ਵਿੱਚ ਇਹਦਾ ਆਉਣ ਦਾ ਕਾਰਨ ਕਰਮ ਨਹੀਂ ਹੈਗਾ, ਭਰਮ ਹੈਗਾ। ਤੇ ਇਸੇ ਕਰਕੇ ਕਰਮ ਧਰਮ ਪਾਖੰਡ ਜੋ ਦੀਸੇ ਤਿੰਨ ਜਮ ਜਾਗਾਤੀ ਲੁੱਟੇ। ਜੋ ਸੰਸਾਰੀ ਕਰਮ ਧਰਮ ਹੈਗਾ, ਇਹ ਸਾਰਾ ਪਖੰਡ ਹੈ। ਸ਼ੁਰੂ ਵਿੱਚ ਜ਼ਰੂਰੀ ਹੈ, ਪਰ ਜੇ ਅੱਗੇ ਜਾਣਾ ਹੈ, ਚੌਥੇ ਪਦ ਨੂੰ ਸਮਝਣਾ ਹੈ, ਤਾਂ ਉਹ ਤੋਂ ਉੱਪਰ ਜਾਣਾ ਪਏਗਾ, ਉਹਨੂੰ ਛੱਡਣਾ ਪਏਗਾ। ਰਾਮ ਪਦਾਰਥ, ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਰਾਮ ਪਦਾਰਥ ਪਾਈਏ, ਜੋ ਪਹਿਲੇ ਤਜੇ ਸਰੀਰ। ਜਦੋਂ ਆਪਾਂ ਸਰੀਰ ਦੀ ਮਨੌਤ ਤੋਂ ਉੱਤੇ ਉੱਠਦੇ ਹਾਂ, ਤਾਂ ਜਿਹੜਾ ਰਾਮ ਪਦਾਰਥ ਹੈ, ਨਾਮ ਪਦਾਰਥ ਹੈ, ਅੰਦਰੋਂ ਸੋਝੀ ਤਾਂ ਪ੍ਰਾਪਤ ਹੁੰਦੀ ਹੈ। ਚੌਥੇ ਪਦ ਮੈਂ ਸਹਿਜ ਹੈ, ਗੁਰਮੁਖੀ ਪੱਲੇ ਪਾਏ। ਜਿਹੜਾ ਚੌਥਾ ਪਦ ਹੈ, ਉਹਦੇ ਵਿੱਚ ਜਾਗਰਤ ਅਵਸਥਾ ਹੁੰਦੀ ਹੈ, ਉਹਦੇ ਵਿੱਚ ਜਿਹੜਾ ਮਨ ਜਾਗਿਆ ਹੁੰਦਾ ਹੈਗਾ। ਤੇ ਜਿਹੜਾ ਗੁਰਮੁਖ ਹੁੰਦਾ, ਉਹਦੇ ਪੱਲੇ ਇਹ ਗੱਲ ਪੈਂਦੀ। ਕਹਿੰਦੇ ਉਹਦੇ ਪੱਲੇ ਨਹੀਂ ਪਈ, ਇਹਦੇ ਸਮਝ ਹੀ ਨਹੀਂ ਆਈ। ਹੁਣ ਜਿੰਨਾ ਚਿਰ ਤਿੰਨ ਗੁਣਾਂ ਵਿੱਚ ਫਸੇ ਆ, ਤਾਂ ਆਪਾਂ ਨੂੰ ਇਹਦੀ ਸਮਝ ਨਹੀਂ ਆਉਣੀ। ਇਹ ਤਿੰਨ ਗੁਣਾਂ ਤੋਂ ਉੱਪਰ ਗੁਰਬਾਣੀ ਦੀ ਸ਼ਬਦ ਦੀ ਵਿਚਾਰ ਕਰਦੇ ਜਾਵਾਂਗੇ ਤਾਂ ਜਾ ਕੇ ਇਹ ਪੱਲੇ ਪੈਣੀ ਹੈਗੀ। ਪ੍ਰਿਥਮੇ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਗਾ ਰੀਤ। ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ, ਤੁਰਿਆ ਗੁਣ ਮਿਲ ਸਾਧ ਪਛਾਨੇ। ਸਭ ਤੋਂ ਪਹਿਲਾਂ ਜਿਹੜਾ ਔਖਾ ਕੰਮ ਹੈਗਾ, ਉਹ ਆਪਣੀ ਜਿਹੜੀ ਹਉਮੈ ਨਾਲ ਪ੍ਰੀਤੀ ਹੈਗੀ, ਉਹਨੂੰ ਛੱਡਦੇ ਨਹੀਂ ਹੈਗੇ। ਤੇ ਜੇ ਹਉਮੈ ਨੂੰ ਛੱਡਾਂਗੇ ਨਹੀਂ ਤਾਂ ਆਪਾਂ ਅੱਗੇ ਜਾ ਹੀ ਨਹੀਂ ਸਕਦੇ। ਜਿੰਨਾ ਮਰਜ਼ੀ ਕੋਈ ਕਹਿ ਦੇ ਕਿ ਮੈਂ ਹਉਮੈ ਨੂੰ ਛੱਡ ਦਿੱਤਾ ਹੈ, ਜਿੰਨਾ ਚਿਰ ਆਪਣੇ ਆਪ ਨੂੰ ਸਰੀਰ ਮੰਨਦਾ ਹੈ, ਉਨਾ ਚਿਰ ਉਹਦੀ ਹਉਮੈ ਨਾਲ ਪ੍ਰੀਤ ਹੈਗੀ ਆ। ਜੇ ਅੰਦਰ ਚਿੰਤਾ ਹੈਗੀ ਤਾਂ ਹਉਮੈ ਨਾਲ ਪ੍ਰੀਤ ਹੈਗੀ ਆ। ਵੱਡੇ ਭਾਗਾਂ ਨਾਲ ਪਾਈ ਜਾਂਦੀ। ਵੱਡੇ ਭਾਗ ਦਾ ਮਤਲਬ ਹੈਗਾ, ਹੁਣ ਪਹਿਲਾਂ ਤਾਂ ਅੰਦਰ ਹਨੇਰਾ ਸੀਗਾ, ਹੁਣ ਸੱਚ ਦੇ ਗਿਆਨ ਨੇ ਜਦੋਂ ਲਾਈਟ ਕੀਤੀ ਹੈ ਤਾਂ ਅੰਦਰ ਚਾਨਣ ਹੋਇਆ ਹੈਗਾ, ਤਾਂ ਫਿਰ ਉਹਦੇ ਵੱਡੇ ਭਾਗ ਹੋ ਜਾਂਦੇ। ਫਿਰ ਉਹਦੀ ਜਿਹੜੀ ਬੁੱਧੀ ਪਰਮੇਸ਼ਰ ਦੀ ਕਿਰਪਾ ਦੇ ਨਾਲ, ਗੁਰਪ੍ਰਸਾਦ ਨਾਲ ਉਹਨੂੰ ਗੁਰਬਾਣੀ ਦੀ ਸਮਝ ਆ ਜਾਂਦੀ ਹੈ। ਫਿਰ ਉਹ ਹਉਮੈ ਨੂੰ ਜੇ ਛੱਡ ਦਿੱਤਾ ਤਾਂ ਦੂਜੀ ਪ੍ਰੋਬਲਮ ਆਉਂਦੀ, ਦੁਤੀਆ ਤਿਆਗੀ ਲੋਗਾ ਰੀਤ। ਫਿਰ ਹੁਣ ਲੋਕ ਕੀ ਕਹਿਣਗੇ? ਪਹਿਲਾਂ ਤਾਂ ਇਹ ਆ, ਪਹਿਲੀ ਗੱਲ, ਜਦੋਂ ਕਿਸੇ ਵੀ ਬੰਦੇ ਨੂੰ ਗਿਆਨ ਹੁੰਦਾ ਹੈਗਾ
ਘਰਦਿਆਂ ਨੂੰ ਹੀ ਉਹ ਪਹਿਲਾਂ ਵਾਲਾ ਹੀ ਲੱਗਦਾ ਹੁੰਦਾ। ਘਰ ਦੇ ਇਦਾਂ ਹੀ ਸਮਝਦੇ ਆ ਵੀ ਇਹ ਸਾਡਾ ਮੁੰਡਾ ਸੀ ਤੇ ਇਹਨੂੰ ਆਹ ਕੰਮ ਕਰਨਾ ਚਾਹੀਦਾ ਸੀ, ਇਹਨੂੰ ਉਹ ਕਰਨਾ ਚਾਹੀਦਾ ਸੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜਿਸ ਮਾਰਗ ਤੇ ਚੱਲ ਰਿਹਾ ਹੈ, ਜਿਸ ਰਸਤੇ ਤੇ ਚੱਲ ਰਿਹਾ ਹੈ, ਉਹ ਬਹੁਤ ਸ੍ਰੇਸ਼ਟ ਗੱਲ ਹੈਗੀ, ਉਹ ਬਹੁਤ ਸਭ ਤੋਂ ਭਾਗਾਂ ਵਾਲੀ ਗੱਲ ਹੈ। ਜਿਹੜੀ ਭਾਗਾਂ ਵਾਲੀ ਗੱਲ ਨੂੰ ਉਹਨੂੰ ਇਹ ਨਿਭਾਗਾ ਹੀ ਸਮਝਦੇ ਸੰਸਾਰ ਵਾਲੀ। ਤਾਂ ਜੇ ਕਿਸੇ ਨੂੰ ਸੱਚ ਦੀ ਸਮਝ ਆਉਂਦੀ ਹੈ, ਉਹਨਾਂ ਦੇ ਲਈ ਤਾਂ ਇਹ ਕਹਿੰਦੇ ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕੋਈ ਉਹਨੂੰ ਕਹਿੰਦਾ ਇਹ ਤਾਂ ਭੂਤਨਾ ਹੈਗਾ ਤੇ ਕੋਈ ਕਹਿੰਦਾ ਇਹ ਵਿਚਾਰਾ ਹੈਗਾ। ਤੇ ਦੂਤੀਆ ਤਿਆਗੀ ਲੋਗਾ ਰੀਤ। ਹੁਣ ਜਿਹੜੀ ਲੋਗਾ ਰੀਤ ਹੈਗੀ, ਉਹ ਲੋਕ ਕੀ ਕਹਿਣਗੇ, ਇਹ ਜਿਹੜਾ ਇਹ ਵੀ ਤਿਆਗਣੀ ਪੈਂਦੀ ਆ ਜੇ ਅੱਗੇ ਜਾਣਾ ਤਾਂ। ਉਸਤਤ ਨਿੰਦਾ ਦੋ ਤਿਆਗੈ ਖੋਜੇ ਪਦ ਨਿਰਵਾਣ। ਉਸਤਤ ਨਿੰਦਿਆ ਤੋਂ ਉੱਪਰ ਉੱਠਣਾ ਪੈਂਦਾ ਹੈਗਾ। ਫੇਰ ਜਿਹੜਾ ਨਿਰਵਾਣ ਪਦ ਹੈਗਾ, ਜਿਹੜਾ ਅੱਖਾਂ ਵਾਜੋ ਦੇਖਣਾ ਹੈਗਾ ਤੇ ਕੰਨਾਂ ਵਾਜੋ ਸੁਣਨਾ ਹੈਗਾ, ਸ਼ਬਦ ਗੁਰੂ ਦੀ ਸਮਝ ਤਾਂ ਪੈਂਦੀ ਹੈਗੀ ਹੈ। ਤੇ ਜੇ ਉਹ ਤੋਂ ਉੱਪਰ ਜਾਵੇ, ਹੁਣ ਇੱਥੇ ਵੀ ਆ ਕੇ ਬਹੁਤ ਵਾਰ ਪੋਸਟ ਚੰਗੀ ਪੋਸਟ ਤੇ ਹੈ ਤੇ ਜੇ ਉਹ ਧਰਮ ਦੀ ਗੱਲ ਕਰੇਗਾ ਤਾਂ ਲੋਕ ਕਹਿਣਗੇ ਤਾਂ ਪਾਗਲ ਹੀ ਹੋ ਗਿਆ। ਇਹ ਤਾਂ ਪਹਿਲਾਂ ਇੱਥੇ ਸਾਰੀਆਂ ਸਿਸਟਮ ਦੇ ਵਿੱਚ ਫਸਿਆ ਸੀ, ਹੁਣ ਇਹ ਸਿਸਟਮ ਨੂੰ ਛੱਡਣ ਨੂੰ ਕਹਿੰਦਾ। ਤ੍ਰੈਗੁਣ ਤਿਆਗ ਦੁਰਜਨ ਮੀਤ ਸਮਾਨੇ। ਹੁਣ ਤੀਸਰੇ ਨੰਬਰ ਤੇ ਆਉਂਦਾ ਹੈਗਾ ਜਿਹੜੇ 3 ਗੁਣ ਹੈਗੇ, ਰਜ ਗੁਣ, ਤਮ ਗੁਣ, ਸਤ ਗੁਣ ਕਹੀਏ। ਜਿੰਨਾ ਚਿਰ ਆਪਾਂ ਸੰਸਾਰੀ ਇਹਨਾਂ ਨੂੰ ਗੁਣ ਮੰਨਦੇ ਹਨ। ਹੁਣ ਪਰ ਜਦੋਂ ਸਮਝ ਆਉਂਦੀ ਆ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ 3 ਗੁਣਾਂ ਦੇ ਕਰਕੇ ਇਹ ਮਾਇਆ ਜਿਹੜਾ ਸਾਰਾ ਸੰਸਾਰ ਇਹ 3 ਗੁਣਾਂ ਦੇ ਵਿੱਚ ਫਸਿਆ ਹੋਇਆ। ਤ੍ਰੈ ਗੁਣ ਮਾਇਆ ਜਗਤ ਭੁਲਾਇਆ। ਹੁਣ 3 ਗੁਣਾਂ ਦੇ ਕਰਕੇ ਇਹ ਜਗਤ ਭੁੱਲਿਆ ਹੋਇਆ ਹੈਗਾ ਤੇ ਇਹਨੂੰ ਵੀ ਛੱਡਣਾ ਹੈਗਾ ਤੇ ਜਿਹੜਾ ਹਰੇਕ ਨੂੰ ਆਪਣਾ ਮਿੱਤਰ ਸਮਝਣਾ ਹੈਗਾ। ਦੁਰਜਨ ਮੀਤ ਸਮਾਨੇ। ਹੁਣ ਇਸੇ ਕਰਕੇ ਕਿਹਾ ਗਿਆ ਹੈ ਕਿ ਪੰਡਤ ਮੁੱਲਾ ਜੋ ਲਿਖ ਦਿਆ ਛੋੜ ਚੱਲੇ ਹਮ ਕਛੂ ਨਾ ਲਿਆ। ਕਿਉਂਕਿ ਪੰਡਤ ਨੇ ਆਪਣੇ ਧਰਮ ਨੂੰ ਵਧੀਆ ਕਿਹਾ, ਮੁੱਲਾ ਨੇ ਆਪਣੇ ਨੂੰ ਕਿਹਾ ਹੈਗਾ, ਪਰ ਜੋ ਸੱਚ ਹੈ ਉਹਦੀ ਗੱਲ ਕਿਸੇ ਨੇ ਵੀ ਨਹੀਂ ਕੀਤੀ। ਇਸ ਕਰਕੇ ਉਹਨੂੰ ਛੱਡਣਾ ਪੈਂਦਾ ਹੈਗਾ। ਜੋ 3 ਗੁਣਾਂ ਦੀ ਜਿੰਨੀਆਂ ਵੀ ਕਿਤਾਬਾਂ ਲਿਖੀਆਂ, ਇਹ ਸਾਰੀਆਂ ਕੱਚੀਆਂ ਬਾਣੀਆਂ ਜਿਹੜੀਆਂ ਲੋਕਾਂ ਨੇ ਲਿਖੀਆਂ ਹਨ, ਇਤਿਹਾਸ ਹੈ। ਇਸੇ ਕਰਕੇ ਕਿਹਾ ਗਿਆ ਮਿਥਿਆ ਤਨ ਤਨ ਕਟੰਬ ਸਮਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਤਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ, ਮਿਥਿਆ ਰਥ ਹਸਤੀ ਅਸ ਵਸਤਰਾ, ਮਿਥਿਆ ਰੰਗ ਸੰਗ ਮਾਇਆ ਭੇਖ ਹਸਤਾ। ਸੁਖਮਨੀ ਸਾਹਿਬ 'ਚ ਸਾਰਾ ਦੱਸਿਆ ਗਿਆ ਹੈ ਕਿ ਇਹ ਸਾਰਾ ਕੁਝ ਮਿਥਿਆ ਹੈਗਾ। ਹੁਣ ਆਪਾਂ ਦੇਖਿਆ ਹੈਗਾ ਕਿ ਹਰੇਕ ਬੰਦਾ ਰੋਜ਼ ਸੁਖਮਨੀ ਸਾਹਿਬ ਵੀ ਪੜ੍ਹਦਾ ਹੈਗਾ, ਪਰ ਉਹ ਮਿਥਿਆ ਜਿਹੜੀ ਹੈ ਉਹਨੂੰ ਸੱਚ ਵੀ ਮੰਨੀ ਜਾਂਦਾ ਹੈ। ਇਸ ਕਰਕੇ ਦੁਬਿਧਾ ਦੇ ਕਰਕੇ, ਇਹ 2 ਵਿਚਾਰਾਂ ਦੇ ਕਰਕੇ, ਆਪਣੀ ਵੀ ਮਨ ਦੀ ਵੀ ਮਰਜ਼ੀ ਹੈ ਤੇ ਸੱਚ ਦਾ ਹੁਕਮ ਨੂੰ ਵੀ ਮਾੜਾ ਮੋਟਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ 3 ਗੁਣਾਂ ਦੇ ਕਰਕੇ ਇਹ ਆਪਾਂ ਦੂਸਰਿਆਂ ਨੂੰ ਵੈਰੀ ਮਿੱਤਰ ਵੀ ਸਮਝਦੇ ਹਾਂ। ਪਰ ਜੇ ਇਹਨਾਂ ਤੋਂ ਉੱਪਰ ਉੱਠਾਂਗੇ ਤਾਂ ਜਾ ਕੇ ਇਹ ਸਮਝ ਪਏਗੀ। ਤ੍ਰੈ ਗੁਣ ਮੇਟ ਦੁਰਜਨ ਮੀਤ ਸਮਾਨੇ। ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ। 3 ਗੁਣਾਂ ਨੂੰ ਤਿਆਗ ਕੇ ਜਿਹੜੇ ਦੁਸ਼ਮਣ ਵੀ ਉਹ ਮਿੱਤਰ ਲੱਗਦੇ ਆ। ਕਿਉਂਕਿ ਫਿਰ ਪਤਾ ਲੱਗ ਜਾਂਦਾ ਹੈ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਏ ਮੇਰੇ ਮਨ ਕਾ ਬਿਰਹਾ, ਮੇਲ ਕੀਓ ਮੇਰੇ ਰਾਜਨ। ਜਦੋਂ ਆਪਣੇ ਮੂਲ ਦੇ ਨਾਲ ਮਿਲਾਪ ਹੋ ਜਾਂਦਾ ਹੈ ਫਿਰ ਪਤਾ ਲੱਗਦਾ ਕਿ ਹਰੇਕ ਵਿੱਚ ਸੱਚ ਦੀ ਜੋਤ ਹੈ, ਪਰ ਉਹਦੇ ਵਿੱਚ ਅਗਿਆਨਤਾ ਹੋਣ ਕਰਕੇ ਉਹ ਜਿਸ ਤਰ੍ਹਾਂ ਦਾ ਵਿਵਹਾਰ ਕਰਦਾ ਹੈ ਉਹਦਾ ਆਪਣਾ ਕਸੂਰ ਨਹੀਂ ਹੈ। ਜਿੱਦਾਂ ਦਾ ਉਹਨੂੰ ਗਿਆਨ ਮਿਲਿਆ ਉਦੋਂ ਦਾ ਉਹ ਵਰਤ ਰਿਹਾ ਹੈਗਾ। ਇਸ ਕਰਕੇ ਉਹਨੂੰ ਵੀ ਜੇ ਉਹ ਕੋਲ ਆਵੇ ਤਾਂ ਉਹਨੂੰ ਵੀ ਜੋ ਸ਼ਰਨ ਆਵੇ ਤੇ ਸਕੰਠ ਲਾਵੇ, ਹਰ ਬਿਰਧ ਸੁਆਮੀ ਸੰਦਾ। ਇਹ ਪਰਮੇਸ਼ਰ ਦਾ ਗੁਣ ਹੈ। ਜੇ ਕੋਈ ਆਪਣੀ ਗਲਤੀ ਨੂੰ ਬਖਸ਼ਾਉਣਾ ਚਾਹੁੰਦਾ ਹੈ ਤਾਂ ਉਹਨੂੰ ਵੀ ਗੱਲ ਨਾਲ ਲਾ ਲੈਂਦਾ ਹੈ। ਇਸ ਤਰ੍ਹਾਂ ਭਗਤਾਂ ਦੇ ਵਿੱਚ ਵੀ ਇਹ, ਗੁਰਮੁਖਾਂ ਦੇ ਵਿੱਚ ਵੀ ਇਹ ਗੁਣ ਹੁੰਦਾ। ਜੇ ਕੋਈ ਕਹਿੰਦਾ ਕਿ ਮੈਨੂੰ ਪਹਿਲਾਂ ਨਹੀਂ ਪਤਾ ਸੀ, ਤੁਸੀਂ ਸਮਝਾ ਦਿੰਦਾ, ਸਮਝਾ ਦਿੰਦਾ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਜਿਹੜਾ ਮਰਜ਼ੀ ਆ ਜਾਏ। ਤੁਰਿਆ ਗੁਣ ਮਿਲ ਸਾਧ ਪਛਾਨੇ। ਹੁਣ ਤੁਰਿਆ ਗੁਣ ਜਿਹੜਾ ਹੈਗਾ, ਚੌਥਾ ਪਦ, ਉਹ ਗੁਣਾਂ ਦੀ ਸਮਝ ਆਉਣੀ, ਜਿਹੜੀ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਹੁਣ ਜਿਹੜੇ 8 ਗੁਣ ਹੈ, ਇੱਕ ਦੇ ਵਿੱਚ 8 ਗੁਣ ਹੈਗੇ ਆ, ਉਹ ਜਿਹਨੂੰ ਸਮਝ ਆਉਂਦੀ ਹੈਗੀ ਆ ਤੇ ਉਹਨੇ ਆਪਣੇ ਸਾਧ ਨੂੰ ਪਛਾਣਿਆ ਹੁੰਦਾ ਹੈ। ਸਾਧ ਜਿਹੜਾ ਆਪਣਾ ਮੂਲ ਹੈ ਉਹਨੂੰ ਜਾਣਿਆ ਹੁੰਦਾ ਹੈ। ਕਿਉਂਕਿ ਮਨ ਅਸਾਧ ਸਾਧ ਜਾਣੇ ਕੋਈ। ਹੁਣ ਉਹ ਜਿਹੜਾ ਮਨ ਸੀਗਾ, ਮਨ ਦੀ ਜਿਹੜੀ ਮਰਜ਼ੀ ਉਹਨੇ ਛਡਾਈ ਹੁੰਦੀ ਹੈ ਤੇ ਹੁਕਮ ਅਨੁਸਾਰ ਹੀ ਬਣਾਇਆ ਹੁੰਦਾ ਹੈ। ਹੁਕਮ ਅਨੁਸਾਰ ਹੀ ਬਣਾਉਣ ਦੇ ਕਰਕੇ ਹੀ ਉਹਦਾ ਜਿਹੜਾ ਪਹਿਲੇ ਜਿਹੜੇ ਗੁਣ ਗਲੇ ਹੁੰਦੇ ਆ ਉਹ ਸਰਜੀਤ ਹੋ ਜਾਂਦੇ ਹਨ ਤੇ ਉਹ ਤੁਰਿਆ ਗੁਣ 'ਚ ਪਹੁੰਚ ਜਾਂਦਾ ਹੈ। ਸਹਿਜ ਗੁਫਾ ਮੈਂ ਆਸਣ ਵਾਧਿਆ, ਜੋਤ ਸਰੂਪੀ ਅਨਾਹਦ ਵਾਜਿਆ, ਮਹਾ ਆਨੰਦ ਗੁਰ ਸ਼ਬਦ ਵਿਚਾਰ, ਪ੍ਰਿਆ ਸੋ ਰਾਤੀ ਧਨ ਸੁਹਾਗਣ ਨਾਲ। ਸਹਿਜ ਗੁਫਾ। ਹੁਣ ਸਹਿਜ ਗੁਫਾ ਕੀ ਹੈਗੀ ਆ?
ਆਕਾਸ਼ ਵਿੱਚ ਜੋਤ ਹੈਗੀ ਆ, ਉੱਥੇ ਉਹਨੇ ਆਪਣਾ ਆਸਣ ਬੰਨ੍ਹਿਆ ਹੈਗਾ। ਆਸਣ ਮਤਲਬ ਧਿਆਨ ਅੰਤਰਮੁਖੀ ਰੱਖਦਾ ਹੈਗਾ। ਜੋਤ ਸਰੂਪ, ਉੱਥੇ ਜੋਤ ਆਪੇ ਜੋਤ ਸਰੂਪ ਬਣ ਜਾਂਦਾ ਹੈਗਾ। ਫਿਰ ਅਨਾਹਦ ਵਾਜਿਆ। ਅਨਾਹਦ ਸ਼ਬਦ ਕੀ ਹੁੰਦਾ ਹੈ, ਅਨਹਦ ਬਾਣੀ ਕੀ ਹੁੰਦੀ ਹੈ, ਉਹਨੂੰ ਉਸ ਟਾਈਮ ਸਮਝ ਆ ਜਾਂਦੀ ਹੈ ਜਦੋਂ ਸਹਿਜ ਗੁਫਾ ਆਕਾਸ਼ ਵਿੱਚ ਜੋਤ ਆ। ਜੋਤ ਜਿਹੜੀ ਹੈਗੀ ਆ, ਜੋਤ ਸਰੂਪੀ ਤਤ ਅਨੂਪ ਅਮਲ ਨਾ ਮਲ ਨਾ ਸ਼ਾਮ ਨਾ ਧੂਪ। ਹੁਣ ਜਿਹੜਾ ਆਕਾਸ਼ ਵਿੱਚ ਜਿਹੜੀ ਜੋਤ ਹੈਗੀ ਆ, ਉਹ ਤਤ ਅਨੂਪ ਹੈਗਾ। ਇੱਦਾਂ ਦਾ ਤਤ ਨਹੀਂ ਹੈਗਾ ਕਿ ਕੋਈ ਬਾਹਰ ਉਹਦੀ ਐਗਜ਼ਾਮਪਲ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਉਹ ਅਕਾਲ ਮੂਰਤ ਹੈ। ਜੈਸਾ ਤੂੰ ਤੈਸਾ ਤੂੰ ਹੀ ਹੈ ਰੇ, ਕਿਆ ਉਪਮਾ ਦੀਜੇ। ਉਹਦੀ ਕਿਸੇ ਚੀਜ਼ ਨਾਲ ਉਪਮਾ ਨਹੀਂ ਦਿੱਤੀ ਜਾ ਸਕਦੀ। ਇਹ ਸਿਰਫ ਇਸੇ ਕਰਕੇ ਕਿਹਾ ਗਿਆ ਹੈ ਕਿ ਆਪੇ ਜਪੋ ਆਪਣਾ ਜਾਪ, ਜਲ ਥਲ ਮਈਲ ਆਪੇ ਆਪ, ਆਪੇ ਜਪੋ ਆਪਣਾ ਜਾਪ। ਹਰੇਕ ਨੇ ਆਪਣੇ ਆਪ ਨੂੰ ਸਮਝਣਾ ਹੈ। ਜਦੋਂ ਸਮਝੇਗਾ, ਤੁਰੀ ਅਵਸਥਾ ਜਾਊਗਾ, ਫਿਰ ਉਹਨੂੰ ਪਤਾ ਲੱਗ ਜਾਣਾ ਵੀ ਤੂੰ ਹੀ ਹੈਗਾ ਸੀ। ਜਾਖੋ ਤੇ ਖੋਜ ਤੇ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਪਿਆ ਜਾ ਕੋ ਕਹਿਤਾ ਔਰ। ਕਹਿੰਦੇ ਜਿਹਨੂੰ ਖੋਜਦਾ ਸੀ ਉਹ ਤੂੰ ਆਪ ਹੀ ਸੀਗਾ। ਪਰ ਉਹ ਤਾਂ ਪਤਾ ਲੱਗਣਾ ਜਦੋਂ ਸਹਿਜ ਗੁਫਾ ਮੈਂ ਆਸਣ ਬੱਧ, ਜਦੋਂ ਸੁਪਨੇ ਤੋਂ ਜਾਗ ਗਿਆ, ਭਰਮ ਤੋਂ ਉੱਪਰ ਉੱਠ ਗਿਆ, ਭਰਮ ਦਾ ਗਿਆਨ ਹੋ ਗਿਆ, ਫਿਰ ਇਹ ਉੱਥੇ ਆਸਣ ਬੰਨ੍ਹਦਾ। ਨਾਨਕ ਬੱਧਾ ਘਰ ਤਾਂ ਜਿੱਥੇ ਮਿਰਤ ਨਾ ਜਨਮ ਜਰਾ। ਹੁਣ ਨਾਨਕ ਜੀ, ਉਹ ਸਤਿਗੁਰੂ ਜੀ ਦਾ ਇਹ ਸ਼ਬਦ ਹੈ ਕਿ ਉੱਥੇ ਅਸੀਂ ਘਰ ਬੰਨਿਆ ਜਿੱਥੇ ਨਾ ਉੱਥੇ ਮੌਤ ਹੈ ਤੇ ਨਾ ਉੱਥੇ ਜਰਾ ਰੋਗ ਹੈ, ਸਰੀਰ ਨੂੰ ਹੁੰਦਾ ਹੈਗਾ, ਜੋਤ ਨੂੰ ਤਾਂ ਹੁੰਦਾ ਨਹੀਂ। ਇਸ ਕਰਕੇ ਉੱਥੇ ਆਸਣ ਬੰਨਿਆ ਹੈਗਾ। ਹੁਣ ਉੱਥੇ ਸਮਝ ਪੈਂਦੀ ਹੈ ਕਿ ਜੋਤ ਸਰੂਪੀ ਅਨਾਦ ਵਜ੍ਹਾ ਵਿੱਚ ਜੋਤ ਸਰੂਪੀ ਤਤ ਸਰੂਪ ਤੂੰ ਆਪੇ ਹੈਗਾ। ਮਹਾ ਆਨੰਦ, ਫਿਰ ਉੱਥੇ ਜਾ ਕੇ ਅੰਦਰ ਇਹਦੇ ਮਹਾ ਆਨੰਦ ਹੁੰਦਾ। ਗੁਰ ਸ਼ਬਦ ਵਿਚਾਰ, ਸੱਚ ਦੇ ਗਿਆਨ ਦੀ ਵਿਚਾਰ ਕਰਨ ਨਾਲ ਮਹਾ ਆਨੰਦ ਹੈਗਾ, ਹੋਰ ਕਿਸੇ ਚੀਜ਼ ਨਾਲ ਨਹੀਂ ਹੈਗਾ। ਇਸ ਕਰਕੇ ਆਪਾਂ ਗੁਰਬਾਣੀ ਦੀ ਵਿਚਾਰ ਛੱਡੀ ਹੋਈ ਹੈ। ਜੇ ਵਿਚਾਰ ਸ਼ੁਰੂ ਕਰ ਦਾਂਗੇ ਤੇ ਜਿਹੜਾ ਮਹਾ ਆਨੰਦ ਹੈਗਾ, ਪਰਮ ਆਨੰਦ ਹੈਗਾ, ਆਪਣੇ ਅੰਦਰ ਹੀ ਪ੍ਰਗਟ ਹੋਣਾ। ਆਪਾਂ ਨੂੰ ਇਹਦੀ ਸਮਝ ਆਉਣੀ ਹੈ। ਪ੍ਰਿਆ ਸੋ ਰਾਤੀ ਧਨ ਸੁਹਾਗਣ ਨਾਲ, ਜਿਹੜੀ ਹੁਕਮ ਦੇ ਵਿੱਚ ਰੱਤੀ ਜਾਂਦੀ ਹੈ, ਉਹ ਹੀ ਧਨ ਸੁਹਾਗਣ ਨਾਰ ਹੈਗੀ ਆ। ਹੁਣ ਨਾਰੀ ਬੁੱਧੀ ਨੂੰ ਕਿਹਾ ਗਿਆ ਹੈ। ਸੰਸਾਰੀ ਨਾਰ ਜਿਹੜੀ ਆਪਾਂ ਵਾਈਫ ਪਤਨੀ ਨੂੰ ਵੀ ਮੰਨਦੇ ਆ, ਪਰ ਗੁਰਮੁਖੀ ਬੋਲੀ ਦੇ ਵਿੱਚ ਜਿਹੜੀ ਸੁਹਾਗਣ ਹੈ, ਜਿਹੜੀ ਹੁਕਮ ਅਨੁਸਾਰ ਹੀ ਬੁੱਧੀ ਚੱਲਦੀ ਹੈ, ਉਹਨੂੰ ਸੁਹਾਗਣ ਕਿਹਾ ਗਿਆ ਹੈ। ਇਸ ਕਰਕੇ ਜਿਹੜਾ ਸ਼ਬਦ ਗੁਰਮੁਖ ਹੈਗਾ, ਅਸਲ ਵਿੱਚ ਉਹ ਸ਼ਬਦ ਗੁਰਮੁਖੀ ਹੈਗਾ। ਜਿਹੜੀ ਸਿਹਾਰੀ ਆ, ਉਹ ਹਿੰਦੀ ਭਾਸ਼ਾ ਅਨੁਸਾਰ ਬਿਹਾਰੀ ਬੋਲੀ ਜਾਂਦੀ। ਇਸ ਤਰ੍ਹਾਂ ਗੁਰਮੁਖੀ ਬੁੱਧੀ ਜਿਹੜਾ ਉਹ ਇਸਤਰੀ ਲਿੰਗ ਸ਼ਬਦ ਹੈਗਾ, ਪਰ ਆਪਾਂ ਉਹਨੂੰ ਗੁਰਮੁਖ ਬਹੁਤ ਹੀ ਵਾਰ ਗੁਰਮੁਖ ਹੀ ਕਹੀ ਜਾਂਦੇ ਹੈਗੇ। ਤੇ ਉਹ ਜਿਵੇਂ ਜਿਵੇਂ ਗੁਰੂ ਦਾ ਹੁਕਮ ਹੈ, ਇਹਨਾਂ ਚੀਜ਼ਾਂ ਦੀ ਸਮਝ ਪੈਂਦੀ ਹੈ। ਜੇ ਉਹ ਬੁਲਾਵੇ ਤੇ ਉਹ ਨਾਨਕ ਦਾਸ ਬੋਲੇ। ਹੁਣ ਜਿਵੇਂ ਜਿਵੇਂ ਪਰਮੇਸ਼ਰ ਬੁਲਾਉਂਦਾ ਹੈ, ਜਿੰਨੀ ਸਮਝ ਆਉਂਦੀ ਉਹਦੇ ਹਿਸਾਬ ਨਾਲ ਬੋਲਦਾ ਹੈ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੇ ਕਮਾਵੇ ਸੋਤਰੇ ਪਾਰ। ਜਨਮ ਨਾ ਮਰੇ ਨਾ ਆਵੇ ਜਾਈ, ਹਰ ਛੇਤੀ ਉਹ ਰਹੇ ਸਮਾਈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਬ੍ਰਹਮ ਵਿਚਾਰ ਨੂੰ ਬੋਲਦਾ ਹੈ, ਹੁਣ ਬੋਲਣ ਦਾ ਮਤਲਬ ਇਹ ਥੋੜ੍ਹਾ ਕਿ ਸ਼ਬਦ ਪੜ੍ਹ ਰਿਹਾ ਹੈਗਾ, ਅਖੰਡ ਪਾਠ ਕਰ ਰਿਹਾ, ਬੋਲ ਰਿਹਾ ਹੈਗਾ। ਜੋ ਸੁਣੇ, ਜਿਹੜਾ ਸੁਣਦਾ ਹੈ, ਸੁਣਨਾ ਵੀ ਸਹੀ, ਜਿਹਨੇ ਸੁਣਿਆ ਸੁਣੀਏ ਮੰਨੀਏ, ਮਨ ਕੀਤਾ ਭਾਉ ਅੰਤਰਗਤ ਤੀਰਥ ਮੰਨ ਲਓ। ਪਹਿਲਾਂ ਜਿਹਨੇ ਸਹੀ ਸੁਣਿਆ, ਫਿਰ ਉਹਨੂੰ ਮੰਨਿਆ ਹੈਗਾ ਤੇ ਫਿਰ ਉਹਦੇ ਅਨੁਸਾਰ ਚੱਲਦਾ ਹੈਗਾ, ਉਹ ਕਮਾਉਂਦਾ ਹੈਗਾ। ਜੋ ਸੁਣੇ ਕਮਾਵੇ ਸੂਤਰੇ ਪਾਰ, ਜਿਹੜਾ ਸਹੀ ਸੁਣਦਾ ਹੈਗਾ, ਸੋਝੀ ਲੈ ਲੈਂਦਾ ਹੈਗਾ, ਫਿਰ ਉਹਦੇ ਅਨੁਸਾਰ ਚੱਲਦਾ ਹੈਗਾ ਤੇ ਉਹ ਪਾਰ ਹੋ ਜਾਂਦਾ ਹੈ। ਭਵ ਜਲ ਜਿਹੜਾ ਸਾਗਰੇ ਸੰਸਾਰੇ ਤੋਂ ਪਾਰ ਹੋ ਜਾਂਦਾ ਹੈ। ਫਿਰ ਉਹ ਨਾ ਜੰਮਦਾ ਹੈ ਤੇ ਨਾ ਮਰਦਾ ਹੈ, ਨਾ ਆਉਂਦਾ ਹੈ ਨਾ ਜਾਂਦਾ ਹੈ। ਹਰ ਛੇਤੀ ਉਹ ਰਹੇ ਸਮਾਏ। ਉਹ ਹਰ ਦੇ ਨਾਲ, ਹਰ ਛੇਤੀ ਉਹ ਰਹੇ, ਉਹ ਹਰ ਦੇ ਨਾਲ, ਹੁਕਮ ਦੇ ਨਾਲ ਗੁਰ ਸ਼ਬਦ ਸਮਾਵੇ ਅਵਰ ਨਾ ਜਾਣੇ ਕੋਈ। ਉਹ ਸਾਰੇ ਭਗਤ ਸਤਿਗੁਰ ਜਿੰਨਿਆਂ ਨੂੰ ਵੀ ਸੱਚ ਦੀ ਸੋਝੀ ਹੈਗੀ ਆ, ਉਹ ਅਕਾਲ ਮੂਰਤ ਹਨ। ਉਹਨਾਂ ਦੀ ਬਾਣੀ ਜਿਹੜੀ ਹੈਗੀ ਆ, ਸਭ ਤੋਂ ਚੰਗਾ ਉਹਦੇ ਵਿੱਚ ਧਿਆਨ ਲਾਉਣਾ ਹੈਗਾ। ਧੁਨ ਮੈਂ ਧਿਆਨ ਮੈਂ ਜਾਣਿਆ ਗੁਰੂ ਕੀ ਕਥ ਕਹਾਣੀ, ਉਹਦੇ ਵਿੱਚ ਧਿਆਨ ਲਾਉਣਾ ਹੈ। ਉਹ ਤੋਂ ਪਤਾ ਲੱਗਣਾ ਕਿ ਇਹ ਜਿਹੜੀ ਗੁਰਮੁਖ ਦੀ ਕਹਾਣੀ ਹੈਗੀ, ਅਕਥ ਕਹਾਣੀ ਹੈ। ਹਰੇਕ ਜੀਵ ਦੀ ਇਹ ਕਹਾਣੀ ਅਕਥ ਕਹਾਣੀ ਹੈਗੀ। ਆਪਾਂ ਨੂੰ ਆਪਣੀ ਨਹੀਂ ਸਮਝ, ਆਪਣੀ ਕਹਾਣੀ ਅਕਥ ਕਹਾਣੀ ਹੈ। ਇਹਨੂੰ ਕਿਹਾ ਗਿਆ ਹੈ ਰਾਮ ਕਥਾ ਜੁਗ ਜੁਗ ਟਲ, ਸਭ ਕੋਈ ਭਾਖਤ ਨੇਤ। ਹੁਣ ਇਹ ਰਾਮ ਦੀ ਕਥਾ ਜੁਗ ਜੁਗ ਟਲ ਹੈ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਸਭ ਤੇ ਉੱਤਾ ਹਰ ਕੀ ਕਥਾ। ਹੁਣ ਹਰ ਦੀ ਕਥਾ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਬਣ ਜਾ। ਉਹ ਹਰ ਤੇਰੇ ਅੰਦਰ ਹੀ ਹੈਗਾ, ਉਹਦਾ ਤਾਂ ਤੂੰ ਧਿਆਨ ਹੈਗਾ, ਇਹਦੀ ਨਹੀਂ ਆਪਾਂ ਨੂੰ ਸੋਝੀ। ਇਸੇ ਕਰਕੇ ਜਿਹੜਾ ਇਹਨੂੰ ਸਮਝ ਲੈਂਦਾ ਹੈ ਕਿ ਮੈਂ ਕੌਣ ਹੈ,
ਤੇ ਭਾਈ ਤੂੰ ਹੀ ਤਾਂ ਉਹ ਹੈ ਜਿਹਨੂੰ ਲੱਭ ਰਿਹਾ ਹੈਗਾ। ਤੇ ਉਹ ਹਰ ਦੇ ਨਾਲ ਰੰਗਿਆ ਜਾਂਦਾ ਜਾਂ ਹਰ ਦੇ ਨਾਲ ਮਿਲ ਜਾਂਦਾ ਹੈ ਤੇ ਉਹਦੇ ਵਿੱਚ ਹੀ ਸਮਾ ਜਾਂਦਾ ਹੈ। ਹੁਣ ਸੁਖਮਨੀ ਸਾਹਿਬ ਦਾ ਆਪਾਂ ਪੜ੍ਹਦੇ ਤਾਂ ਹੈਗੇ ਆ ਕਿ ਸੰਤ ਜਨਾਂ ਕਾ ਪੇਖਨ ਸਭ ਬ੍ਰਹਮ, ਸੰਤ ਜਨਾਂ ਕੇ ਹਿਰਦੇ ਸਭ ਧਰਮ, ਸੰਤ ਜਨਾਂ ਸੁਨੇ ਸੋ ਵਚਨ ਸਰਬ ਵਿਆਪੀ ਰਾਮ ਸੰਗ ਰਚਨ। ਜਿਹੜੇ ਸੰਤ ਹੁੰਦੇ ਹਨ, ਹੁਣ ਸੰਤ ਇਹ ਕੋਈ ਕੱਪੜਿਆਂ ਵਾਲਾ ਜਿਹੜਾ ਸੰਤ ਵਾ, ਇਹ ਫਿਜ਼ੀਕਲ ਬਾਡੀ ਵਾਲੇ ਨੂੰ ਸੰਤ ਨਹੀਂ ਕਿਹਾ ਗਿਆ ਹੈ। ਜਿਹੜਾ ਅੰਦਰ ਸਾਹ ਲੈਂਦਾ ਹੈ, ਦੇਖਦਾ ਹੈ, ਸੁਣਦਾ, ਬੋਲਦਾ, ਜਿਹੜਾ ਜੋਤ ਹੈ, ਉਹਨੂੰ ਸੰਤ ਕਿਹਾ ਗਿਆ ਹੈ। ਸੰਤ ਜਨਾਂ ਕਾ ਪੇਖਨ ਸਭ ਬ੍ਰਹਮ, ਇਸੇ ਕਰਕੇ ਕਿਹਾ ਕਿ ਸੰਤ ਕੀ ਨਿੰਦਾ ਬਹੁਰ ਬਹੁਰ ਅਵਤਾਰ। ਜਿਹੜਾ ਆਪਾਂ ਆਪਣੇ ਮੂਲ ਜਿਹੜਾ ਹੁਣ ਅੰਦਰ ਹੁਕਮ ਆ, ਸ਼ਬਦ ਗੁਰੂ ਹੈ, ਉਹਦਾ ਵਿਰੋਧ ਕਰਨਾ ਹੀ ਤਾਂ ਉਹ ਸੰਤ ਦੀ ਨਿੰਦਾ ਹੈਗੀ ਆ। ਇਸ ਕਰਕੇ ਜਿਹੜੇ ਸੰਤ ਜਨਾਂ ਕਾ, ਹੁਣ ਜਿਹੜੇ ਸੰਤ ਜਨ ਹੁੰਦੇ ਹਨ, ਜਿਹੜੇ ਆਪਣੇ ਮੂਲ ਦੀ ਜਿਹਨਾਂ ਨੂੰ ਸੋਝੀ ਹੁੰਦੀ ਹੈ, ਜਿਨ੍ਹਾਂ ਨੂੰ ਆਤਮ ਗਿਆਨ ਹੁੰਦਾ ਹੈ, ਬ੍ਰਹਮ ਗਿਆਨ ਹੁੰਦਾ ਹੈ, ਪੇਖਨ ਸਭ ਬ੍ਰਹਮ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਸਹਿਸ ਘਟਾਵੇਂ ਏਕ ਆਕਾਸ਼, ਘਟ ਫੂਟੇ ਤਾਂ ਉਹੀ ਪ੍ਰਗਾਸ। ਉਹਨਾਂ ਨੂੰ ਇਸ ਚੀਜ਼ ਦੀ ਗਿਆਨ ਹੁੰਦਾ ਹੈ ਕਿ ਜਿਹੜਾ ਹਰੇਕ ਦੇ ਘਟ ਵਿੱਚ ਹੈਗਾ ਆਕਾਸ਼ ਹੈਗਾ, ਆਕਾਸ਼ ਵਿੱਚ ਜੋਤ ਹੈਗੀ ਆ। ਤੇ ਜੋਤ ਦੇ ਵਿੱਚ ਜਿੰਨਾ ਚਿਰ ਭਰਮ ਹੈਗਾ, ਭਰਮ ਮਾਇਆ ਮੋਹ ਵਿਕਾਰ, ਭ੍ਰਮ ਛੂਟੇ ਤਬ ਏਕ ਓੰਕਾਰ। ਹੁਣ ਜਿੰਨਾ ਚਿਰ ਅੰਦਰ ਭਰਮ ਹੁੰਦਾ ਹੈ, ਉਹਨਾਂ ਚਿਰ ਮੋਹ ਹੈ, ਵਿਕਾਰ ਹੈ, ਤੇ ਆਪਾਂ ਸੱਚ ਤੋਂ ਆਪਣੇ ਆਪ ਨੂੰ ਅਲੱਗ ਸਮਝਦੇ ਹਨ। ਪਰ ਜਦੋਂ ਫੂਟੋ ਅੰਡਾ ਭਰਮ ਦਾ, ਜਦੋਂ ਭਰਮ ਦਾ ਅੰਡਾ ਫੁੱਟ ਜਾਂਦਾ ਹੈ ਤਾਂ ਏਕ ਓੰਕਾਰ ਹਰੇਕ ਜੀਵ ਜਿਹੜਾ ਇਹਦੇ 'ਚ ਕਪੈਸਿਟੀ ਹੈਗੀ ਆ। ਬਟਕ ਬੀਜ ਮੇ ਰਵ ਰਹਿਓ ਤੀਨ ਲੋਕ ਵਿਸਤਾਰ। ਜਿਹੜੇ ਤਿੰਨ ਲੋਕ ਹੈਗੇ, ਇਹਨਾਂ ਦਾ ਵਿਸਥਾਰ ਇੱਕ ਜੀਵ ਦੇ ਵਿੱਚ, ਇੱਕ ਜਿਹੜਾ ਇਹ ਬੀਜ ਰੂਪ ਵਿੱਚ ਹੈਗਾ। ਹਰੇਕ ਜਿਹੜਾ ਹੈਗਾ ਇਹ ਨਾਮਾ ਹੈਗਾ, ਨਾਮੇ ਦਾ ਬੀਜ ਹੈਗਾ। ਨਾਮਾ ਜਿਹੜਾ ਹੈਗਾ ਉਹ ਜਿੰਨਾ ਚਿਰ ਉਹਨੂੰ ਸੱਚ ਦਾ ਗਿਆਨ ਨਹੀਂ, ਉਹ ਬੀਜ ਤਾਂ ਹੈ ਪਰ ਉਹ ਬ੍ਰਿਛ ਨਹੀਂ ਹੈ। ਬੀਜ ਤੋਂ ਬ੍ਰਿਛ ਹੀ ਬਣਨਾ ਹੈਗਾ। ਹੁਣ ਜਿੰਨਾ ਚਿਰ ਅੱਬ ਕੇ ਉਗਵੇ ਦਾਲ, ਜਿੰਨਾ ਚਿਰ ਦਾਲ ਆ, ਜਿੰਨਾ ਚਿਰ ਮੇਰੀ ਮਨ ਦੀ ਮਰਜ਼ੀ ਵੀ ਹੈ ਤੇ ਹੁਕਮ ਵੀ ਹੈ, ਉਨਾ ਚਿਰ ਆਪਾਂ ਦਾਲ ਆ। ਦਾਲ ਦੇ ਕਰਕੇ ਇਹ ਆਪਣੇ ਆਪ ਨੂੰ ਦੋ ਸਮਝਦਾ ਹੈਗਾ। ਜਦੋਂ ਦੋ ਤੋਂ ਇਹ ਇੱਕ ਹੋ ਜਾਂਦਾ ਹੈ, ਇੱਕ ਹੋਏ ਤਾਂ ਉਗਵੇ, ਜਦੋਂ ਇੱਕ ਹੋ ਜਾਂਦਾ ਫਿਰ ਇਹ ਉੱਗਦਾ। ਉੱਗਣ ਦਾ ਮਤਲਬ ਬ੍ਰਿਛ ਰੂਪ ਹੁੰਦਾ। ਬ੍ਰਿਛ ਦੇ ਕੰਨ ਵੀ ਹੁੰਦੇ ਆ, ਨੱਕ ਵੀ ਹੁੰਦਾ, ਸਾਰਾ ਕੁਛ ਹੀ ਹੁੰਦਾ ਹੈ। ਇਸ ਤਰ੍ਹਾਂ ਜਿਹੜਾ ਇਹ ਬੀਜ ਰੂਪ ਸੀਗਾ ਤੇ ਉਹ ਤੋਂ ਬ੍ਰਿਛ ਬਣ ਗਿਆ। ਜਿਹੜਾ ਬ੍ਰਿਛ ਬਣਿਆ ਤੇ ਬ੍ਰਿਛ ਤੋਂ ਬਾਅਦ ਫਿਰ ਇਹਨੂੰ ਫੇਰ ਫਲ ਲੱਗ ਜਾਣਾ ਹੈਗਾ। ਇਹਨੂੰ ਰਾਮ ਨਾਮ ਫਲ ਲੱਗ ਜਾਏਗਾ। ਨਾਮ ਦਾ ਫਲ ਜਿਹਨੂੰ ਲੱਗ ਗਿਆ ਹੈਗਾ, ਗੁਰ ਗਿਆਨ ਪਦਾਰਥ ਨਾਮ ਹੈ। ਜਿਹੜਾ ਗਿਆਨ ਪਦਾਰਥ ਹੈਗਾ ਉਹਨੂੰ ਹੀ ਨਾਮ ਫਲ ਕਿਹਾ ਗਿਆ ਹੈਗਾ। ਉਹ ਜਿਹਨੂੰ ਮਿਲ ਜਾਂਦਾ ਹੈ ਉਹਨੂੰ ਫਿਰ ਹੁਕਮ ਦੀ ਸੋਝੀ ਹੁੰਦੀ ਹੈ ਤੇ ਉਹ ਫਲ ਜਿਹਨੂੰ ਜਿੱਦਾਂ ਦਾ ਫਲ ਮਿਲਿਆ ਉਹਨੇ ਉਦਾਂ ਦੀ ਗਾਹਾਂ ਗੱਲ ਕਰਨੀ ਹੈਗੀ ਆ। ਜੇ ਕਿਸੇ ਕੋਲ ਭਰਮ ਦਾ ਫਲ ਹੈਗਾ, ਭਰਮ ਦਾ ਗਿਆਨ ਹੈਗਾ ਤਾਂ ਉਹਦਾ ਕੋਈ ਭਰਮ ਦਾ ਫਲ ਹੈਗਾ, ਤੇ ਜੇ ਕਿਸੇ ਕੋਲ ਸੱਚ ਦੀ ਸਮਝ ਹੈ ਤੇ ਉਹਨੂੰ ਕੋਲ ਸੱਚ ਦਾ ਫਲ ਹੈਗਾ। ਸੰਤ ਜਨਾਂ ਸੁਨੇ ਸੁਭ ਬਚਨ ਸਰਬ ਵਿਆਪੀ ਰਾਮ ਸੰਗ ਰਤਨ। ਜਿਹੜੇ ਸੰਤ ਜਨ ਹੁੰਦੇ ਹਨ, ਸੰਤ ਜਨ ਨੂੰ ਇਹ ਵੀ ਕਿਹਾ ਗਿਆ ਗੁਪਤੇ ਬੂਝੇ ਜੁਗਤ ਚਤਵਾਰੇ, ਘਟ ਘਟ ਵਰਤੇ ਉਦਰ ਮਝਾਰੇ। ਹੁਣ ਜਿਹੜੇ ਚਾਰ ਯੁੱਗ ਹੈਗੇ, ਜਿਹੜਾ ਗੁਪਤਾ ਅੰਦਰ ਜਿਹੜਾ ਸਾਹ ਲੈਂਦਾ ਹੈਗਾ, ਜਿਹਨੂੰ ਆਪਾਂ ਚਿੱਤਰ ਗੁਪਤ ਵੀ ਕਹਿੰਦੇ ਹਾਂ, ਚਿੱਤ ਕਹਿੰਦੇ ਹਾਂ, ਉਹਨੇ ਸਮਝੇ ਹੈਗੇ ਆ। ਉਹਨੇ ਦੱਸਿਆ ਹੈਗਾ ਕਿ ਇਹ ਜਿਹੜੇ ਤਿੰਨ ਅਵਸਥਾਵਾਂ ਕੀ ਹੈਗੀਆਂ, ਜਿਹੜੇ ਤਿੰਨ ਲੋਕ ਹੈਗੇ ਕੀ ਹੈਗੇ ਆ, ਜਿਹੜੇ ਚਾਰ ਪਦਾਰਥ ਕੀ ਹੈਗੇ ਆ, ਚੌਥਾ ਯੁੱਗ ਕਿਹੜਾ ਹੈਗਾ। ਸਾਗਰ ਆ, ਉਹਦੇ ਭਾਵ ਸਾਗਰ ਅੰਦਰ ਹੈਗਾ, ਬਾਹਰ ਨਹੀਂ ਹੈਗਾ। ਕਿਉਂਕਿ ਜਦੋਂ ਬਾਹਰ ਨਿਕਲੇ ਫਿਰ ਇਹ ਪਤਾ ਲੱਗਿਆ ਵੀ ਅਗਿਆਨਤਾ ਭਰਮ ਹਰੇਕ ਦੇ ਅੰਦਰ ਹੀ ਹੁੰਦੀ ਹੈ, ਕੋਈ ਬਾਹਰੋਂ ਨਹੀਂ ਆਉਂਦੀ ਹੈਗੀ। ਸੁਣ ਲੈਂਦਾ ਬਾਹਰੋਂ ਤੇ ਉਹਨੂੰ ਮੰਨ ਲੈਂਦਾ, ਮੰਨ ਕੇ ਵੀ ਅੰਦਰ ਹੀ ਉਹ ਚੀਜ਼ਾਂ ਲਿਖ ਲੈਂਦਾ ਹੈਗਾ। ਸੰਤ ਜਨਾਂ ਸੁਨੇ ਸੁਭ ਬਚਨ ਸਰਬ ਵਿਆਪੀ ਰਾਮ ਸੰਗ ਰਚਨ। ਹੁਣ ਜਿਹੜੇ ਧਿਆਨ ਬਾਹਰ ਮੁਖੀ ਤੋਂ ਅੰਤਰ ਧਿਆਨ ਕਰ ਲੈਂਦੇ ਹਨ, ਕਈ ਕੋਟ ਆਤਮ ਧਿਆਨ ਧਾਰੇ, ਜਿਹੜੇ ਆਤਮ ਧਿਆਨ ਧਾਰਦੇ ਹਨ, ਤੇ ਜਿਹੜੇ ਅੰਦਰ ਧਿਆਨ ਧਾਰ ਕੇ ਅੰਦਰ ਦਾ ਗਿਆਨ ਹੋਗਾ। ਜਿਹੜੇ ਬਾਹਰ ਮਾਇਆ ਦੇ ਗਿਆਨ ਨੂੰ ਧਿਆਨ ਲਾਉਂਦੇ ਤਾਂ ਮਾਇਆ ਦਾ ਗਿਆਨ ਹੋਣਾ। ਇਹ ਤਾਂ ਸਮਝ ਲੌਜੀਕਲੀ ਸਮਝਣ ਵਾਲੀ ਗੱਲ ਹੈਗੀ ਆ। ਹੁਣ ਸੰਤ ਜਨਾਂ ਜਿਹੜੇ ਉਹ ਸ਼ੁਭ ਵਚਨ ਕੀ ਆ, ਸਤਿਗੁਰ ਵਚਨ, ਬਚਨ ਹੈ ਸਤਿਗੁਰ। ਜਿਹੜੇ ਸੱਚ ਦਾ ਗਿਆਨ ਹੈ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਸਤਿਗੁਰਾਂ ਦੇ ਬਚਨ ਹੈਗੇ ਆ। ਗੁਰਵਾਕ ਨਿਰਮਲ ਸਦਾ ਚਾਨਣ, ਦੇ ਪ੍ਰਭ ਧਰਨੀ ਧਰਾ। ਜਿਹੜੇ ਗੁਰਾਂ ਦੇ ਵਾਕ ਹੈਗੇ ਆ, ਇਹ ਚਾਨਣ, ਗਿਆਨ, ਸੋਝੀ ਦੇਣ ਵਾਲੇ ਹੈਗੇ ਆ, ਤੇ ਇਹਨਾਂ ਵਿੱਚ ਧਿਆਨ ਲਾਉਣਾ ਜਿਹੜਾ ਹੈਗਾ ਸਭ ਤੋਂ ਉੱਤਮ ਹੈਗਾ। ਹੁਣ ਜਿਹੜੇ ਸੰਤ ਜਨ ਹੁੰਦੇ ਹਨ, ਜਿਹੜੇ ਸੱਚ ਦੇ ਗਿਆਨ ਅਨੁਸਾਰੀ ਹੁੰਦੇ, ਹੁਕਮ ਅਨੁਸਾਰੀ ਹੁੰਦੇ, ਉਹ ਸ਼ੁਭ ਬਚਨ ਹੀ ਸੁਣਦੇ ਹੈਗੇ ਆ। ਸਰਬ ਵਿਆਪੀ ਰਾਮ ਸੰਗ ਰਤਨ। ਇਸ ਤਰ੍ਹਾਂ ਜਿਹੜਾ ਸਰਬ ਵਿਆਪੀ ਹੈ, ਜਿਹੜਾ ਸ਼ਬਦ ਗੁਰੂ ਹੈਗਾ, ਸ਼ਬਦ ਗੁਰੂ ਨੂੰ ਸਰਬ ਵਿਆਪੀ ਕਿਹਾ ਗਿਆ ਹੈ। ਤੇ ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ, ਉਹਨਾਂ ਦੀ ਇੱਛਾ ਸ਼ਕਤੀ ਜਿਹੜਾ ਹੁਕਮ ਹੈਗਾ ਸਰਬ ਵਿਆਪੀ, ਉਹਨਾਂ ਦੇ ਨਾਲ ਫਿਰ ਉਹ ਰਾਮ ਸੰਗੀ ਰਚਨ,
ਉਹਨਾਂ ਦੇ ਨਾਲ ਉਹ ਰਚ ਜਾਂਦੇ ਹਨ, ਕਿਉਂਕਿ ਜਿੱਦਾਂ ਦੀ ਕਿਸੇ ਦੀ ਸੋਚ ਹੈਗੀ ਆ ਉੱਦਾਂ ਦਾ ਹੀ ਹੈ। ਜੇ ਕੋਈ ਜੂਆ ਖੇਡਦਾ ਤਾਂ ਜਿੱਥੇ ਜੂਆ ਖੇਡਦੇ ਉੱਥੇ ਜਾਏਗਾ, ਤੇ ਜੇ ਕੋਈ ਜਿੱਦਾਂ ਦਾ ਵੀ ਕਿਸੇ ਦੀ ਰੁਚੀ ਹੈ, ਹੌਬੀ ਹੈ, ਸ਼ੌਕ ਹੈ, ਉੱਦਾਂ ਦੇ ਉਹ ਕੰਮ ਕਰਦਾ ਹੈਗਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਕ ਤੇ ਆ। ਜਿਹੜਾ ਹਰ ਦਾ ਸੇਵਕ ਉਹ ਹਰ ਵਰਗਾ ਹੀ ਹੋ ਜਾਂਦਾ, ਕਿਉਂਕਿ ਉਹ ਹਰ ਦਾ ਹੀ ਗਿਆਨ ਲੈਂਦਾ ਹੈਗਾ ਤੇ ਉਹ ਬਿਲਕੁਲ ਉਦੋਂ ਦਾ ਹੀ ਹੋ ਜਾਂਦਾ। ਹੁਣ ਜੇ ਕੋਈ ਡਾਕਟਰ ਹੈ ਤੇ ਡਾਕਟਰੀ ਦਾ ਗਿਆਨ ਲੈ ਗਿਆ, ਜਿੱਦਾਂ ਦਾ ਪਹਿਲਾ ਡਾਕਟਰ ਹੈ, ਜਿੱਦਾਂ ਦੀ ਡਿਗਰੀ ਉਹਨੇ ਲਈ ਹੈ, ਉਹ ਜਿਹਨੇ ਨਵੇਂ ਨੇ ਲਈ ਉਹ ਵੀ ਉਹਦੇ ਵਰਗਾ ਹੈਗਾ, ਉਹ 'ਚ ਕੋਈ ਫਰਕ ਥੋੜ੍ਹਾ ਹੈਗਾ। ਜਿਨੀ ਜਾਤਾ ਤਿਸਕੀ ਇਹ ਰਹਿਤ, ਸਤ ਵਚਨ ਸਾਧੂ ਸਭ ਕਹਿਤ। ਕਹਿੰਦੇ ਜਿਹੜੇ ਜਾਣ ਲੈਂਦੇ ਹਨ ਇਸ ਚੀਜ਼ ਨੂੰ, ਹੁਕਮ ਨੂੰ ਸਮਝ ਲੈਂਦੇ ਹਨ, ਸਤ ਵਚਨ ਪਰਮੇਸ਼ਰ ਹੈ, ਉਹਦੇ ਜਿਹੜੇ ਵਚਨ ਹਨ ਉਹ ਕਹਿੰਦੇ ਹਨ, ਉਹਦੀ ਵਿਆਖਿਆ ਕਰਕੇ ਦੱਸਦੇ ਹਨ ਕਿ ਸਤਿਗੁਰਾਂ ਨੇ ਇਹਦੇ ਵਿੱਚ ਕੀ ਕਿਹਾ ਹੈ। ਜੋ ਜੋ ਹੋਏ ਸੋਈ ਸੁਖ ਮਾਨੇ, ਕਰਨ ਕਰਾਵਨ ਹਾਰ ਪ੍ਰਭ ਜਾਣੇ। ਜੋ ਜੋ ਹੁੰਦਾ ਹੈ ਉਹਨੂੰ ਉਹ ਭਾਣਾ ਮੰਨ ਕੇ ਉਹਨੂੰ ਸਮਝਦੇ ਹਨ, ਉਹਦੇ ਅਨੁਸਾਰ ਚੱਲਦੇ ਹਨ, ਤੇ ਉਹਦੇ ਵਿੱਚ ਉਹ ਮਤਲਬ ਵਿਰੋਧ ਨਹੀਂ ਪ੍ਰਗਟ ਕਰਦੇ, ਆਪਣੀ ਮਨ ਦੀ ਮਰਜ਼ੀ ਅਨੁਸਾਰ ਨਹੀਂ ਕਰ। ਜੋ ਜੋ ਹੋਏ ਸੋਈ ਸੁਖ ਮਾਨੇ, ਜੋ ਜੋ ਹੁੰਦਾ ਹੈ ਉਹਦੇ ਵਿੱਚ ਉਹ ਸੁੱਖ ਮੰਨਦੇ ਹਨ ਕਿ ਜੋ ਪਰਮੇਸ਼ਰ ਕਰ ਰਿਹਾ ਹੈ ਚੰਗਾ ਹੀ ਹੈਗਾ। ਕਾਰਨ ਕਰਾਵਣ ਹਾਰ ਪ੍ਰਭ ਜਾਣੇ, ਕਿਉਂਕਿ ਉਹਨਾਂ ਨੇ ਕਾਰਨ ਵਾਲਾ ਤੇ ਜਿਹੜਾ ਕਰਾਉਣ ਵਾਲਾ ਹੈਗਾ ਪ੍ਰਭ ਹੈਗਾ ਉਹਨੂੰ ਜਾਣ ਲਿਆ ਹੁੰਦਾ ਹੈਗਾ। ਕਿਉਂਕਿ ਹਰੇਕ ਜੀਵ ਜਿਹੜਾ ਹੈਗਾ ਬਾਹਰ ਮੁਖੀ, ਜਿਹੜਾ ਅੰਦਰ ਬੈਠਾ ਹੈ, ਉਹਦੇ ਵਿੱਚ ਅਗਿਆਨਤਾ ਹੋਣ ਕਰਕੇ ਉਹਦਾ ਧਿਆਨ ਬਾਹਰ ਮੁਖੀ ਹੈ, ਤੇ ਜੇ ਬਾਹਰ ਮੁਖੀ ਤੋਂ ਅੰਤਰਮੁਖੀ ਕਰ ਲਵੇ ਤਾਂ ਇੱਕ ਹੋ ਜਾਂਦਾ, ਉਹਦਾ ਧਿਆਨ ਪੱਕਾ ਹੋ ਜਾਂਦਾ ਹੈ। ਜਿਹਦਾ ਧਿਆਨ ਪੱਕਾ ਹੋ ਜਾਂਦਾ ਉਦੋਂ ਗੁਰਬਾਣੀ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ, ਉਹਨੂੰ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹਨੂੰ ਸੋਝੀ ਆਈ ਆ ਫਿਰ ਉਹ ਅੱਗੇ ਉਹਨੂੰ ਸ਼ਬਦ ਗੁਰੂ ਵਿੱਚ ਧਿਆਨ ਲੱਗ ਜਾਂਦਾ ਹੈ, ਤੇ ਜਿਹਦਾ ਸ਼ਬਦ ਗੁਰੂ ਵਿੱਚ ਧਿਆਨ ਲੱਗ ਗਿਆ, ਹੁਕਮ ਦੇ ਵਿੱਚ ਧਿਆਨ ਲੱਗ ਗਿਆ, ਜੋ ਹੁਕਮ ਕਰ ਰਿਹਾ ਉਹਨੂੰ ਪਤਾ ਹੁੰਦਾ ਕਿ ਹੁਕਮ ਅਨੁਸਾਰ ਹੀ ਸਾਰਾ ਕੁਝ ਹੁੰਦਾ ਹੈ, ਤੇ ਉਹ ਹੁਕਮ ਦੀ ਵਿੱਚ ਹੀ ਚੱਲਣ 'ਚ ਉਹਨੂੰ ਪਤਾ ਕਿ ਫਾਇਦਾ ਹੈਗਾ, ਤੇ ਇਸ ਤਰ੍ਹਾਂ ਉਹਦੇ ਵਿੱਚ ਹੀ ਚੱਲਦਾ ਹੈ। ਕਿਉਂਕਿ ਉਹਨੇ ਕਾਰਨ ਕਰਾਉਣ ਹਾਰ ਪ੍ਰਭ ਜਾਣੇ, ਉਹਨੇ ਜਾਣ ਲਿਆ ਹੁੰਦਾ ਹੈ ਕਾਰਨ ਵਾਲਾ ਜੀਵ ਹੈ, ਕਰਾਉਣ ਵਾਲਾ ਹੁਕਮ ਹੈ, ਤੇ ਉਹ ਆਪਣੇ ਮੂਲ ਨੂੰ ਜਾਣਿਆ ਤਾਂ ਉਹਨੂੰ ਪਤਾ ਲੱਗ ਗਿਆ। ਫਿਰ ਅੰਤਰ ਵਸੇ ਬਾਹਰ ਵੀ ਉਹੀ, ਨਾਨਕ ਦਰਸ਼ਨ ਦੇਖ ਸਭ ਮੋਹੀ। ਉਹਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਅੰਦਰ ਵਸਦਾ ਹੈਗਾ, ਜਿਹੜਾ ਬਾਹਰ ਹੈਗਾ, ਉਹ ਵੀ ਉਹੀ ਹੈਗਾ। ਹੁਣ ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈਗਾ ਉਹਨਾਂ ਦਾ ਜਿਹੜਾ ਹੁਕਮ ਹੈਗਾ ਉਹ ਬਾਹਰ ਹੈਗਾ, ਉਹ ਸਾਰਿਆਂ ਨੂੰ ਅੱਗੇ ਤੋਂ ਅੱਗੇ ਭਰ ਕੇ ਪੂਰਾ ਕਰਦਾ ਹੈ। ਜਿਨ੍ਹਾਂ ਦੇ ਅੰਦਰ ਕਮੀ ਉਹ ਅੰਦਰ ਹੈਗਾ। ਨਾਨਕ ਦਰਸ਼ਨ ਦੇਖ ਸਭ ਮੋਹੀ। ਹੁਣ ਜਿਵੇਂ ਜਿਵੇਂ ਸਮਝ ਪੈਂਦੀ ਹੈ, ਦਰਸ਼ਨ ਦਾ ਮਤਲਬ ਸੋਝੀ ਹੁੰਦਾ, ਨਾ ਕਿ ਇਹ ਵੀ ਮੈਨੂੰ ਫਲਾਣਾ ਦਿਸ ਗਿਆ, ਢਿੰਗੜਾ ਦਿਸ ਗਿਆ, ਇਹਦਾ ਮਤਲਬ ਦਰਸ਼ਨ ਨਹੀਂ ਹੈਗਾ। ਨਾਨਕ ਦਰਸ਼ਨ ਦੇਖ ਸਭ ਮੋਹੀ। ਸਤਿਗੁਰੂ ਜੀ ਪੇਸ਼ ਕਰਦੇ ਹਨ ਕਿ ਜਦੋਂ ਇਸ ਚੀਜ਼ ਦੀ ਸੋਝੀ ਆਉਂਦੀ ਹੈ ਤੇ ਉਹ ਫਿਰ ਉਹਦੇ ਪ੍ਰੇਮ ਵਿੱਚ ਮੋਹਿਆ ਜਾਂਦਾ, ਸੱਚ ਨੂੰ ਸਮਝ ਕੇ ਸੱਚ ਅਨੁਸਾਰੀ ਬਣ ਜਾਂਦਾ, ਤੇ ਸੱਚ ਤੋਂ ਉਹਨੂੰ ਸਾਰੇ ਥੱਲੇ ਨਜ਼ਰ ਆਉਂਦੇ ਆ, ਫਿਰ ਉਹ ਸੱਚ ਦੇ ਅਨੁਸਾਰੀ ਹੋ ਜਾਂਦਾ ਹੈ, ਉਹਦੇ ਮੋਹ ਵਿੱਚ, ਉਹਦੇ ਪ੍ਰੇਮ ਵਿੱਚ। ਹੁਣ ਜਦੋਂ ਜਿਹੜਾ ਸੱਚ ਨਾਲ ਮੋਹ ਪ੍ਰੇਮ ਹੈ, ਜਿਹੜਾ ਸਰੀਰਾਂ ਨਾਲ ਮੋਹ ਹੈਗਾ ਉਹ ਮੋਹ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।